मेरे सहुरे ने मैनू बहुत टॉर्चर किया, बहुत मारते कुटते, मेरे नाना आके मार दिया कुट दिया, मेरी सास मैंने कुत्ती बिल्ली तो बिना नहीं बोलती, मेरे घर वाले ने मैं मारिया, सहुरे ने मारे चुंडियों खिंच के बखियां जो मुक्कियां मार के सरपंच ने शह के नाल। तरन तारण के थाना चोला साहिब की नवव्याही लड़की बलजिंदर कौर ने अपने सहुरे परिवार के उपर दाज के विचकार ना लियाउंदे कारण उसकी बुरी तरह के नाल कुटमार करन दे इल्जाम लगाए ने, जिसनों कि हुण हस्पताल दे विच दाखल करवाउण दा समाचार प्राप्त होया है। प्राप्त हुई जानकारी के अनुसार लड़की का सहुरा पिंड का पंचायत मैंबर है, जिस कारण पुलिस भी सियासी दबाव कारण कोई कार्रवाई नहीं कर रही है। हाथ विच चूड़ा पाई लड़की थाना चोला साहिब खड़ी है अते रो रही है। इसका कसूर सिर्फ इन्ना है कि इस लड़की के परिवार ने दाज दे विच नवी कार नहीं लेके दिती, सिर्फ मोटरसाइकिल ही दिता, जिस कारण इसका सारा परिवार इसनू धक्के नाल कुटमार करदा थाने सुट के भज गया। मौके ते तैनात एक पुलिस मुलाजम दे वल्लों कहा गया कि लड़की नू कुटमार करदे हुए कार दे विचों बाहर कढ़िया गया, जो खुद बयान कर रहा है, पर फिर भी सियासी दबाव इन्ना कुछ ज़्यादा है कि संबंधित थाना मुखी वालों कोई भी कार्रवाई नहीं की जा रही है, जबकि लड़की के सहुरे और पति ने अपने ते लगे आरोपों को झूठे और बेबुनियाद दसिया। मेरा नाम बलजिंदर कौर आ। ते किथे वई है? मैं तुंदे पिंड वी आई। मेनू इत्थे गड्डी विच मैं बैठी ते मेनू मेरा घर वाला मारन दिया ही, ते बाद विच इत्थे पुलिस मुलाजमां ने मेरी हालात वेखी भी कुड़ी नू मारदा पिया, ते उन्हां ने जाके मेरा बचा कीता। किन्ने चिर हो गए ब्याह नू? मेरे ब्याह नू जे 15 मार्च नू मेरा ब्याह होया ही। मैं तो कार दी मांग करदे, मेरा प्यो ने हैसियत तो वध दित्ता, मैं तो दाज दी मांग करदे कि आ चीज लेके आ। मैं आखिर यही कहनी है अपने माँ प्यो नू भी मेरा तलाक करा दो, मैं क्योंकि नहीं दुख दे सकती अपने माँ प्यो नू कि मैं इत्थे नहीं रह सकती, क्योंकि मैनू बहुत टॉर्चर करदे। मेरे माँ प्यो नू गाला करदे ही, कहिंदे खाना बदोश हैगे, मैं तो बाहरों आया वा, मैं तो मैनू तो इन्ना कुछ चाहिए ही दाज विच, इन्हां ने कुछ नहीं, मैनू बुलट चाहिए ही, मैनू कार चाहिए, इन्हां मोटरसाइकिल ने कम सार दिता, पहले मेरे गरीब प्यो ने हैसियत तो वध दिता ही। मेरा घर वाला सिंगापुरों आया, सास सहुरा मेरा सहुरा मैंबर है तुंदे पिंड दा। सहुरे परिवार तो सुनता होगा गल्लां बातां, ते इधर खाना बदोश हैगे आ, ओ टपोरी हैगे आ, ओ ते मैं कहा जदों मैं मंगी हां तुसीं 2.5 साल मैं मंगी तुसीं उदों पता कर लैंदे, हुण जो मैनूं मेरे मार दे जो। एक मेरी जठानी आ पलक, ओदा घर वाला गया अमेरिका, ते ओ कहिंदा वे जिन्ने इन्हां नूं दफा करो, इन्हूं दफा करो, जिन्ने पैसे देने ना मैं पैसे दूंगा, मैं पैसे भेजूंगा इत्थों। ते मेरी जठानी भी मैनूं बहुत ताने मेने कसदी बहुत ज्यादा। धुंदा पिंड सरपंच दा नाम जिहड़ा नाम सवर्ण सिंह आ। थाने वालिआं नूं कहिंदे भी कारवाई करांगे, अगे देखो ਅਸੀਂ ਭਾਅ ਜੀ ਇਹਨੂੰ ਗੱਡੀ 'ਚੋਂ ਵਿਚਾਰੀ ਨੂੰ ਤੋਂ ਕੁੱਟਮਾਰ ਕਰਦੇ ਨੂੰ ਕੱਢਿਆ ਬਾਹਰ ਅਸੀਂ, ਮੈਂ ਤਾਂ ਮੁਸੀ ਵੱਡੇ ਨੇ। ਕਿੰਨੇ ਜਾਣੇ ਗੱਡੀ 'ਚ? ਗੱਡੀ 'ਚ ਦੋ ਜਾਣੇ, ਇੱਕ ਨੇ ਪਿੱਛੋਂ ਫੜਿਆ ਸੀ ਅਤੇ ਇੱਕ ਗੱਡੀ 'ਚ ਅਗਲੇ ਬੰਨੇ ਬੈਠਾ ਸੀ, ਅਤੇ ਬਾਕੀ ਉੱਤਰ ਕੇ ਅੰਦਰ ਚੱਲ ਗਏ ਸਾਰੇ। ਛੁੱਟ ਜਾਂਦੇ ਪਏ? ਹਾਂਜੀ, ਹੁਣ ਛੁੱਟ ਕੇ ਚੱਲ ਗਏ ਸੀ ਕੁੜੀ ਨੂੰ। ਹਾਂ ਵੀ ਗੁੱਟ ਉਹ ਤਾਂ ਅੰਦਰ ਬੈਠੇ ਸੀ, ਅਤੇ ਫਿਰ ਅਸੀਂ ਕੁੜੀ ਨੂੰ ਅੰਦਰ ਮੈਂ ਤਾਰਿਆ, ਵੱਡੇ ਮੁਸੀ ਤਾਰਿਆ, ਤੋਰ ਦੋ ਤੁਰਿਆ ਤਾਰ ਕੇ ਅੰਦਰ ਖੜਿਆ ਨੂੰ ਵਿਚਾਰੀ ਰੋਂਦੀ ਛੁੱਟਦੀ ਨੂੰ ਮੁੜ ਕੇ ਨਾ ਲੀੜੇ ਭੇਜੇ ਫਿਰ ਵਿਚਾਰੀ ਦੇ। ਹਾਂਜੀ ਸਰ, ਮੈਂ ਤਾਂ ਗੱਡੀ 'ਤੇ ਗਿਆ ਸੀ, ਮੈਨੂੰ ਤਾਂ ਕੋਈ ਪਤਾ ਨਹੀਂ ਸਰ, ਮਤਲਬ ਮੈਨੂੰ ਫੋਨ ਆਇਆ ਬਲਜਿੰਦਰ ਆ ਮੈਨੂੰ ਧੱਕੇ ਮਾਰ ਕੇ ਨਾ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਏ ਆ, ਅਤੇ ਸਰਪੰਚ ਸਾਹਿਬ ਤੋਂ ਲੈ ਗਏ ਆ। ਮੈਂ ਕਿਹਾ ਸਰਪੰਚ ਸਾਹਿਬ ਚਲੋ ਕੋਈ ਨਹੀਂ, ਮੈਂ ਚੋਲਾ ਸਾਹਿਬ ਦੇ ਸਰਪੰਚ ਸਾਹਿਬ ਤੋਂ ਲੈ ਗਏ ਆ, ਅਤੇ ਚਲੋ ਜੀ ਮੁੜ ਕੇ ਉਤੋਂ ਉਤੋਂ ਲੈ ਕੇ ਮੁੜ ਕੇ ਥਾਣੇ ਆਣ ਕੇ ਇਹਨੂੰ ਛੱਡ ਗਏ ਇੱਥੇ ਆਣ ਕੇ। ਹਾਂਜੀ ਮੈਂ ਅਸੀਂ ਤਾਂ ਵਾਧਾ ਆਏ ਹਾਂ, ਮੈਂ ਅਤੇ ਡੈਡੀ ਅਸੀਂ ਵਾਧਾ ਆਏ ਹਾਂ, ਅਤੇ ਗੱਡੀ 'ਚ ਆਣ ਕੇ ਮੁੜ ਕੇ ਚਲੋ ਮੁਲਾਜ਼ਮ ਆਖਣ ਦੇ ਨਾਲ ਹੁਣ ਪਤਾ ਲੱਗਾ ਉਹਨਾਂ ਦੇ ਮੁਲਾਜ਼ਮ ਆਣ ਕੇ ਉਹਨੂੰ ਹੁਜਾ ਜਾਂ ਮਾਰਦੇ ਆਣ ਕੇ ਮੁਲਾਜ਼ਮ ਸਾਹਿਬ ਨੇ ਮੁੜ ਕੇ ਕੱਢਿਆ ਉਹਨਾਂ ਨੂੰ, ਮਤਲਬ ਭੈਣ ਮੇਰੀ ਨੂੰ ਕੱਢਿਆ ਬਾਹਰ।
ਤੇ ਮੁੜ ਕੇ ਉਹਨੂੰ ਤੰਗ ਪਰੇ ਕਰਨ ਤੇ ਚਲੋ ਮੈਂ ਵੀ ਹੱਥ ਪੱਲਾ ਬਥੇਰਾ ਜੋੜਿਆ ਹੁੰਦਾ ਗਿਆ ਮੈਂ ਚਲੋ ਭਾਈ ਜੇ ਤੁਹਾਡੀ ਕੁੜੀ ਦੇ ਮੋੜੀ ਬੋਤੀ ਗਲਤੀ ਹੋ ਗਈ ਮੈਂ ਮਾਫੀ ਮੰਗ ਲੈਣਾ ਤੇਰੇ ਤੋਂ ਚਲੋ ਅਸੀਂ ਕੁੜੀ ਵਾਲੇ ਅਸੀਂ ਨਿਉਣੇ ਤਾਂ ਡਿੱਗੇ ਉਹ ਆਂਦੇ ਚਲੋ ਸਾਨੂੰ ਗੱਡੀ ਦੇ ਉਹ ਅਸੀਂ ਮੇਰੇ ਸਾਰੇ ਮੇਰੇ ਜਿਹੜੇ ਦੋ ਸਾਡੇ ਭਰਾ ਵਾ ਉਹਨਾਂ ਨੂੰ ਗੱਡੀਆਂ ਆਈਆਂ ਵਾ ਮੈਂ ਤੂੰ ਇਹਨੂੰ ਗੱਡੀ ਨਹੀਂ ਦਿੱਤੀ ਮੈਂ ਚਲੋ ਜੋ ਸਾਡਾ ਹੱਥ ਹੋ ਜੂ ਰੋਗ ਅਸੀਂ ਤੁਹਾਨੂੰ ਗੱਡੀ ਵੀ ਦੇ ਦਾਂਗੇ ਪਰ ਨਹੀਂ ਜੀ ਉਹਨਾਂ ਆ ਕੇ ਅੱਜ ਹੱਦ ਪਾਰ ਕਰਤੀ ਹੈ ਜੀ ਅਸੀਂ ਅਸੀਂ ਉਹਨਾਂ ਨੂੰ ਕੋਈ ਕੁੱਟਦੇ ਮਾਰਦੇ ਨਹੀਂ ਉਹਨੂੰ ਪੈਂਦਾ ਉਹ ਮਿੰਟ ਰਿਹਾ ਛੱਡਿਆ ਉਹਨੂੰ ਦੌਰਾ ਪੈਂਦਾ ਜਦੋਂ ਦੌਰਾ ਪੈਂਦਾ ਸਾਡੇ ਸਾਰੇ ਭਾਤੀ ਬਣਾ ਦਿੰਦੀ ਆ ਉਹ ਕਦੀ ਕਹਿੰਦੀ ਮੈਂ ਕੋਈ ਖਾ ਕੇ ਮਰ ਜਾਣਾ ਵਾ ਮੈਨੂੰ ਤਲਾਕ ਚਾਹੀਦਾ ਵਾ ਮੈਂ ਤੇਰੇ ਮੁੰਡੇ ਨਾਲ ਨਹੀਂ ਰਹਿਣਾ ਉਹ ਆਪਣੇ ਘਰਦਿਆਂ ਨੂੰ ਵੀ ਕਹਿ ਚੁੱਕੀ ਆ ਇਹ ਕਈ ਵਾਰ 6-7 ਪੰਚਾਇਤਾਂ ਵੀ ਹੋ ਚੁੱਕੀਆਂ ਇੱਥੇ ਉੱਥੇ ਵੀ ਹੋ ਚੁੱਕੀਆਂ ਪਰ ਸਾਨੂੰ ਅਜੇ ਤੱਕ ਉਹਨਾਂ ਕੋਈ ਮੂੰਹ ਛੱਡ ਨਹੀਂ ਫੜਾਇਆ ਅਸੀਂ ਲੈ ਜਾਵਾਂਗੇ ਆਉਂਦਾ ਕੋਈ ਨਹੀਂ ਗਾ ਲੈਣ ਜੇ ਆਉਂਦੇ ਆ ਤਾਂ ਮਾੜਾ ਜਿਹਾ ਮਿਲ ਕੇ ਚੱਲ ਜਾਂਦੇ ਆ ਫਿਰ ਇੱਥੇ ਛੱਡ ਜਾਂਦੇ ਆ ਉਹ ਸਾਡੇ ਕੋਲ ਉਹਦੀਆਂ ਆਡੀਓ ਵੀ ਹੈਗੀਆਂ ਅਤੇ ਵੀਡੀਓ ਵੀ ਹੈਗੀਆਂ ਜੋ ਕੁਛ ਕਰਦੀ ਆ ਉਹ ਵੀ ਤੁਹਾਨੂੰ ਅਸੀਂ ਦਿਖਾ ਦਾਂਗੇ ਅਤੇ ਅਸੀਂ ਤਾਂ ਰਾਤ ਵੀ ਜਾ ਕੇ ਕੱਢਦੇ ਹਾਂ ਅਸੀਂ ਕੱਲ੍ਹ ਪਹਿਲੋਂ ਖੜੀ ਆ ਜੀ ਚੁੱਲ੍ਹੇ ਕਹਿੰਦੀ ਮੈਂ ਮਰ ਜਾਣਾ ਨਹੀਂ ਤਾਂ ਕਿਸੇ ਦਾ ਨਾ ਬੱਤੀ ਨਾਲ ਲੱਗੂੰਗੀ ਜਾਂ ਸਿਰ ਮਾਰ ਕੇ ਤੁਹਾਨੂੰ ਫੜਾਉਣਾ ਵਾਂ ਅਸੀਂ ਪਹਿਲੋਂ ਚੁੱਲ੍ਹੇ ਸਰਪੰਚ ਚੱਲੇ ਗਏ ਹਾਂ ਸਰਪੰਚ ਨੇ ਉਹਨਾਂ ਦੇ ਘਰਦਿਆਂ ਨੂੰ ਪਤਾ ਨਹੀਂ 6-7 ਵਾਰ ਫੋਨ ਲਾਇਆ ਉਹਨਾਂ ਆਖਿਆ ਕਿ ਅਸੀਂ ਨਹੀਂ ਖੜਨੀ ਉਹਦੇ ਭਰਾ ਨੇ ਆਖਿਆ ਫਿਰ ਬਾਅਦ 'ਚ ਅਸੀਂ ਘੰਟਾ ਮੱਥਾ ਮਾਰਦੇ ਰਹੇ ਸਰਪੰਚ ਇਹਨਾਂ ਨੇ ਉਦੋਂ ਬਾਅਦ 'ਚ ਅਸੀਂ ਥਾਣੇ ਚਲੇ ਗਏ ਹਾਂ ਅਤੇ ਥਾਣੇ ਉਹ ਵੀ ਆ ਗਿਆ 5-7 ਮੁੰਡੇ ਨਾਲ ਲੈ ਕੇ ਹੋਰ ਅਤੇ ਸਾਡੀਆਂ ਗੱਡੀਆਂ ਭਣ ਜਾਣੀਆਂ ਅਸੀਂ ਬੜਾ ਕੁਛ ਸਾਨੂੰ ਉੱਥੇ ਗਲ ਮੰਦਬ ਕੀਤਾ ਉਹਨਾਂ ਨੇ ਫਿਰ SHO ਆ ਕੇ ਬਾਅਦ 'ਚ 19 ਮਹੀਨਿਆਂ ਦੇ ਬਣ ਲੈਣੇ ਨਾ ਤੁਸੀਂ ਫਿਰ ਜੋ ਅਤੇ ਸਾਨੂੰ ਭੇਜਤਾ ਉਹਨਾਂ ਨੇ ਸਾਰੇ ਰੂਪ ਗਲਤ ਆ ਜੀ ਕੋਈ ਕੁੱਟਿਆ ਮਾਰਿਆ ਨਹੀਂ ਤੁਹਾਨੂੰ ਮੈਂ ਉਹਨਾਂ ਦੀ ਆਡੋ ਵਿਖਾ ਦਿੰਦਾ ਵੀਡੀਓ ਵਿਖਾ ਦਿੰਦਾ ਵਾਂ ਉਹਦੇ ਵਿੱਚ ਜੋ ਕੁਛ ਵੀ ਆਪਣੇ ਘਰਦਿਆਂ ਨੂੰ ਬੋਲਦੀ ਆ ਸਾਨੂੰ ਵੀ ਕਹਿੰਦੀ ਆ ਤੁਹਾਨੂੰ ਉਹ ਤੋਂ ਆਪੇ ਸੱਚ ਸਬੂਤ ਹੋ ਜੂਗਾ ਜੀ ਕੀ ਸੱਚ ਆ ਅਤੇ ਕੀ ਝੂਠ ਆ ਜਗਜੀਤ ਸਿੰਘ ਅਜੇ 5.5 ਮਹੀਨੇ ਹੋਏ ਆ ਜੀ ਅਤੇ ਕੱਲ੍ਹ ਹੀ ਅਸੀਂ ਛੱਡ ਗਏ ਉਹਨੂੰ ਕਿਉਂਕਿ ਹੱਟਦੀ ਨਹੀਂ ਸੀ ਬੋਲਣਾ ਵੀ ਮੈਂ ਮਰ ਜਾਣਾ ਜਾਂ ਕੁਛ ਕਰ ਲੈਣਾ ਅਤੇ ਧਮਕੀਆਂ ਦਿੰਦੀ ਸੀ ਵੀ ਪਰਚੇ ਕਰਨੇ ਤੁਹਾਡੇ 'ਤੇ ਇਸ ਲਈ ਅਸੀਂ ਕੱਲ੍ਹ ਹੀ ਛੱਡਣ ਗਏ ਹਾਂ ਜਦੋਂ ਡੈਡੀ ਹੋਣਾ ਦੱਸਿਆ ਤੁਹਾਨੂੰ ਕੱਲ੍ਹ ਹੀ ਅਸੀਂ ਪਹਿਲਾਂ ਚੁੱਲ੍ਹੇ ਖੜੀ ਆ ਇੱਥੋਂ 16 ਸਫਾਈ ਨਾਲ ਗਈ ਬਹਿ ਕੇ ਗੱਡੀ 'ਚ ਆਰਾਮ ਨਾਲ ਗਈ ਆ ਜਦੋਂ ਉੱਥੇ ਗਈ ਚੁੱਲ੍ਹੇ ਸਰਪੰਚ ਨੇ ਫੋਨ ਕੀਤਾ ਅਤੇ ਭਰਾ ਨੂੰ ਵੀ ਆ ਕੇ ਲੈ ਜਾ ਇਹਨੂੰ ਉਹਨਾਂ ਸਾਹਿਬ ਜਵਾਬ ਦਿੱਤਾ ਵੀ ਅਸੀਂ ਨਹੀਂ ਆਉਣਾ ਲੈਣ ਤਾਂ ਇਹਨੂੰ ਫਿਰ ਇੱਥੇ ਗੱਲਬਾਤ ਕਰਦੇ ਰਹੇ ਅਤੇ ਫਿਰ ਆਖਿਆ ਵੀ ਜੇ ਨਹੀਂ ਆਉਣਾ ਤਾਂ ਫਿਰ ਅਸੀਂ ਥਾਣੇ ਚੱਲ ਜਾਂਦੇ ਹਾਂ ਥਾਣੇ ਵੀ ਸਹੀ ਸਲਾਮਤ ਗਈ ਆ ਰਿਕਾਰਡਿੰਗ ਹੈਗੀ ਜੇ ਚਾਪ ਖੁਦ ਆਖਣ ਦਈ ਆ ਤਾਂ ਉਹ ਤੁਹਾਨੂੰ ਸੁਣਾ ਦਿੰਦੇ ਉਹ ਵੀ ਸੁਣ ਲਿਓ ਬਾਅਦ 'ਚ ਉੱਥੇ ਥਾਣੇ ਬਾਅਦ 'ਚ ਰੋ ਕੇ ਅੰਦਰ ਭੱਜ ਕੇ ਗਈ ਆ ਵੀ ਮੈਨੂੰ ਕੁੜਦੇ ਮਾਰਦੇ ਆ ਸ਼ੋਅ ਆਫ ਇਹ ਕੀਤਾ ਇਹਨੇ ਬਾਕੀ ਅੱਜ ਤੱਕ ਇਹਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ ਨਾ ਘਰੋਂ ਨਾ ਕਿਸੇ ਹੋਰ ਨੇ ਨਾ ਜੀ ਇਹ ਤਾਂ ਬਿਲਕੁਲ ਝੂਠ ਆ ਤੁਹਾਨੂੰ ਗੱਡੀ ਵਾਲੀ ਵੀਡੀਓ ਵਿਖਾਉਣ ਦੇ ਕੱਲ੍ਹ ਇਹਨੂੰ ਗੱਡੀ 'ਚ ਲੈ ਕੇ ਗਏ ਆ ਸਾਹਿਬ ਬੈਠੀ ਆ ਵੀਡੀਓ ਤੁਹਾਨੂੰ ਵਿਖਾ ਦਿੰਦੇ ਆ ਨਾ ਇਹਨੂੰ ਝਿੜਕਿਆ ਨਾ ਕੁਝ ਮਾਰਿਆ ਕੁਝ ਨਹੀਂ ਉਹ ਬੇਮੁਨੀਆ ਦਾ ਸਰ ਪਰਿਵਾਰਕ ਵਾਲਿਆਂ ਨੇ ਇਹ ਕਿਹਾ ਵਾ ਕਿ ਜਿਹੜਾ ਮੁੰਡੇ ਦੇ ਪਰਿਵਾਰ ਆ ਉਹ ਸਿਆਸੀ ਦਬਾਅ ਲਾਉਂਦਾ ਹੈ ਇਸ ਕਰਕੇ ਸਾਡੀ ਕਾਰਵਾਈ ਨਹੀਂ ਕੀਤੀ ਜਾਂਦੀ ਨਹੀਂ ਆਪਣੀ ਕੋਈ ਗੱਲ ਨਹੀਂ ਕੋਈ ਸਿਆਸੀ ਦਬਾਅ ਨਹੀਂ ਜੋ ਵੀ ਤੱਥਾਂ ਦੇ ਆਧਾਰ 'ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਰਨਗੇ ਕੋਈ ਸਿਆਸੀ ਦਬਾਅ ਨਹੀਂ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਯੂਟਿਊਬ 'ਤੇ